ਕੁੱਲੜ ਪੀਜ਼ਾ ਕਪਲ ਅਕਸਰ ਸੁਰਖੀਆਂ ਚ ਰਹਿੰਦਾ ਤੇ ਹੁਣ ਇੱਕ ਵਾਰ ਫੇਰ ਆਪਣੇ ਬਿਆਨ ਨੂੰ ਲੈ ਕੇ ਉਹ ਵਿਵਾਦਾਂ ਚ ਘਿਰਿਆ। ਦਰਅਸਲ ਸਹਿਜ ਅਰੋੜਾ ਨੇ ਆਪਣੀਆਂ ਵਾਇਰਲ ਹੋਈਆਂ ਇਤਰਾਜ਼ਯੋਗ ਵੀਡੀਓਜ਼ ਬਾਰੇ ਗੱਲ ਕਰਦੇ ਆ ਜਿਹੀ ਗੱਲ ਕਹਿ ਦਿੱਤੀ ਕਿ ਸਿੱਖ ਜਥੇਬੰਦੀਆਂ ਨੇ ਉਹਨਾਂ ਨੂੰ ਚੇਤਾਵਨੀ ਦੇ ਦਿੱਤੀ। ਦੱਸਦੀ ਇਹ ਕਿ ਸਹਿਜ ਅਰੋੜਾ ਨੇ ਕਿਹਾ ਸੀ ਕਿ ਅਜੇ ਉਹਨਾਂ ਦੀਆਂ ਹੋਰ ਵੀਡੀਓਜ਼ ਪਈਆਂ ਨੇ। ਇਸ ਪਿੱਛੋਂ ਸਿੱਖ ਜਥੇਬੰਦੀਆਂ 'ਚ ਰੋਸ ਦੇਖਿਆ ਗਿਆ। ਉਹਨਾਂ ਦੀ ਦੁਕਾਨ ਤੇ ਪਹੁੰਚ ਗਏ ਤੇ ਕਿਹਾ ਕਿ ਦਸਤਾਰ ਪਾ ਕੇ ਅਜਿਹੇ ਕੰਮ ਸ਼ੋਭਾ ਨਹੀਂ ਦਿੰਦੇ, ਇਸ ਲਈ ਸਹਿਜ ਅਰੋੜਾ ਨੂੰ ਦਸਤਾਰ ਉਤਾਰ ਦੇਣੀ ਚਾਹੀਦੀ ਹੈ। ਜੇਕਰ ਕੋਈ ਵੀਡੀਓ ਹੁਣ ਸਾਹਮਣੇ ਆਉਂਦੀ ਹੈ ਤਾਂ ਫਿਰ ਉਸਦਾ ਖਮਿਆਜ਼ਾ ਉਹਨਾਂ ਨੂੰ ਭੁਗਤਣਾ ਪਵੇਗਾ। ਸਾਡਾ ਆਉਣ ਦਾ ਇੱਥੇ ਮਕਸਦ ਇਹ ਆ ਵੀ ਪਿਛਲੇ ਦਿਨੀ ਅਸੀਂ ਇੱਕ ਬਿਆਨ ਸੁਣਿਆ, ਸਾਡੇ ਕੋਲ ਕਾਰਜ ਬਹੁਤ ਜ਼ਿਆਦਾ ਕਰਕੇ ਸਮਾਂ ਨਹੀਂ ਲੱਗਦਾ ਪਿਆ। ਇਹ ਸਾਡਾ ਇੱਥੇ ਆਉਣ ਦਾ ਮਕਸਦ ਉਹਨੂੰ ਕੁੱਟਣਾ ਮਾਰਨਾ ਨਹੀਂ, ਸਾਨੂੰ ਸਮਝਾਉਣ ਦਾ ਮਕਸਦ ਹੀ ਉਹਦਾ। ਲੇਕਿਨ ਉਹਦੀ ਭੈਣ ਜਿਹੜੀ ਬਹੁਤ ਬੇਵਾਕ ਆ, ਸਾਡੇ ਵੱਲੋਂ ਵੇਖੋ ਉਹ ਭਾਵੇਂ ਨੰਗੇ ਹੋ ਕੇ ਨੱਚਣ ਪਰ ਸਿਰ ਤੋਂ ਪੱਗ ਤੇ ਲਾ ਲੈਣ, ਕਮ ਸੇ ਕਮ ਸਾਡੀ ਸਿੱਖੀ ਨੂੰ ਬਦਨਾਮ ਕਿਉਂ ਕਰਦੇ ਪਏ ਆ? ਉਹਦੀ ਭੈਣ ਨੇ ਆ ਲਾਈ ਨਾ ਦਸਤਾਰ ਸਿਰ ਤੋਂ, ਸਾਨੂੰ ਕੋਈ ਤੰਗੀ ਨਹੀਂ ਆ, ਜੋ ਕਰਦੀ ਕਰੀ ਜਾਵੇ। ਵੇਖੋ ਗੁਰਪ੍ਰੀਤ ਆ, ਉਹ ਆਪਣੇ ਸਿਰ ਤੋਂ ਪੱਗ ਲਾਵੇ, ਬੋਦੇ ਕਰੇ, ਨੰਗਾ ਹੋ ਕੇ ਨੱਚੇ, ਸਾਨੂੰ ਕੋਈ ਤਕਲੀਫ ਨਹੀਂ ਆ। ਲੇਕਿਨ ਜਿਹੜਾ ਉਹਨੇ ਬਿਆਨ ਦਿੱਤਾ ਨਾ, ਕਹਿੰਦਾ ਵੀ ਅਜੇ ਮੈਨੂੰ ਨਹੀਂ ਪਤਾ ਵੀ ਕਿੰਨੀਆਂ ਕੁ ਵੀਡੀਓ ਮੇਰੀਆਂ ਵਾਇਰਲ ਹੋਣੀਆਂ ਵਾ। ਅਸੀਂ ਵੀ ਠੋਕ ਵਜਾ ਕੇ ਇੱਥੇ ਕਹਿ ਚੱਲੇ ਹਾਂ ਵੀ ਭਾਈ ਜੇ ਵੀਡੀਓ ਵਾਇਰਲ ਹੋ ਗਈਆਂ ਤਾਂ ਲੱਤਵਾਂ ਅਸੀਂ ਵੀ ਨਹੀਂ ਨਾਲ ਰਹਿਣ ਦੇਣੀ। ਇਹ ਗੱਲ ਅਸੀਂ ਔਨ ਰਿਕਾਰਡ ਕਹਿ ਰਹੇ ਹਾਂ। ਵੇਖੋ ਵੀਡੀਓ ਤੁਹਾਨੂੰ ਵੀ ਪਤਾ ਵਿਖਾਉਣ ਦੀ ਲੋੜ ਹੈ ਕੋਈ? ਜੇ ਦੱਸੋ ਵਿਖਾਉਣ ਦੀ ਲੋੜ ਹੈ ਤਾਂ ਵਿਖਾ ਦੇਣਾ ਕੱਢ ਕੇ ਨੈੱਟ ਤੋਂ, ਤੁਸੀਂ ਨਹੀਂ ਵੇਖੀਆਂ? ਉਹਦੇ ਵਿੱਚ ਉਹਨੇ ਆਪਣਾ ਬਿਆਨ ਵੀ ਦਿੱਤਾ ਕਿ ਨਹੀਂ ਦਿੱਤਾ? ਉਹਨੇ ਬਿਆਨ ਦਿੱਤਾ ਕਿ ਅਜੇ ਮੈਨੂੰ ਖੁਦ ਨਹੀਂ ਪਤਾ ਵੀ ਮੇਰੀਆਂ ਕਿੰਨੀਆਂ ਕੁ ਵੀਡੀਓ ਜਿਹੜੀਆਂ ਪਈਆਂ ਅਜੇ ਵਾਇਰਲ ਹੋਣੀਆਂ। ਬਿਲਕੁਲ ਬਿਲਕੁਲ, ਬਾਕੀ ਰੀਲਾਂ ਜਿਹੜੀਆਂ ਵੇਖੋ, ਰੀਲਾਂ ਸਾਡੇ ਲੋ ਕੰਮ ਚਲਾਉਂਦੇ, ਆਪਣਾ ਚਲਾਈ ਜਾਣ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਲੇਕਿਨ ਜਿਹੜਾ ਗੰਦ ਪਾ ਰਿਹਾ ਸਾਡੇ ਅੰਦਰ, ਅਸੀਂ ਉਹਦੀ ਭੈਣ ਨੂੰ ਪੁੱਛਿਆ ਵੀ ਉਹ ਕਿੱਥੇ, ਅਸੀਂ ਤਾਂ ਉਹਨਾਂ ਗੱਲ ਕਰਨ ਵਾਸਤੇ ਗਏ ਸੀ। ਲੇਕਿਨ ਉਹ ਮਤਲਬ ਜਿੱਦਾਂ ਨਾ ਕਿਸੇ ਬਾਂਦਰ ਨੂੰ ਟਾਹਣੀ 'ਤੇ ਬੈਠੇ ਨੂੰ ਛੇੜੀਏ, ਉਹ ਇੱਦਾਂ ਮਤਲਬ ਹੱਥ ਮਾਰੇ, ਉਹ ਕਾਊਂਟਰ ਭੰਨੀ ਜਾਂਦੀ, ਤੁਸੀਂ ਜਨਾਨੀ ਨੂੰ ਹੱਥ ਲਾਓ, ਤੁਸੀਂ ਉਹ ਕਰੋ, ਇਹ ਸਭ ਕੰਜਰਖਾਨਾ ਰਲਿਆ ਹੋਇਆ। ਇਹ ਉਹਦੀ ਭੈਣ ਹੀ ਭੰਨੀ ਜਾਂਦੀ ਆ, ਉਹ ਕਹਿੰਦੀ ਮੈਨੂੰ ਹੱਥ ਲਾਓ। ਮੈਂ ਕਿਹਾ ਤੈਨੂੰ ਹੱਥ ਕੀ ਲਾਉਣਾ, ਤੇਰੀ ਤਾਂ ਜ਼ਮੀਰ ਪਹਿਲਾਂ ਹੀ ਮਰ ਗਈ, ਜਿਹਨੇ ਸਿਰ ਦੇ ਤੋਂ ਦਮਾਲਾ ਹੀ ਲਾ ਦਿੱਤਾ ਅਤੇ ਉਹਦੇ ਸਿੱਖੀ ਨਾਲ ਨਾਤਾ ਹੀ ਕੀ ਰਹਿ ਗਿਆ? ਸਾਡਾ ਮਕਸਦ ਇੱਥੇ ਆਉਣ ਦਾ ਉਹਨੂੰ ਕੁੱਟਣਾ ਮਾਰਨਾ ਨਹੀਂ, ਸਾਡਾ ਮਕਸਦ ਇਹ ਸੀ ਉਹਨੂੰ ਪਿਆਰ ਨਾਲ ਬਹਿ ਕੇ ਸਮਝਾਇਆ ਜਾਂਦਾ ਵੀ ਭਾਈ ਸਿੱਖਾ ਆਪਣੇ ਸਿਰ 'ਤੇ ਆ ਪੱਗ, ਆਪਾਂ ਨੂੰ ਲੋਕ ਕਹਿੰਦੇ ਸਰਦਾਰ, ਅਸੀਂ ਲੋਕਾਂ ਦੀਆਂ ਇੱਤਾਂ ਢੱਕਦੇ ਹਾਂ, ਨਾ ਕਿ ਨੰਗੇ ਹੋ ਕੇ ਲੋਕਾਂ ਨੂੰ ਆਪਣੀ ਇੱਤ ਜਿਹੜੀ ਨਿਲਾਮ ਕਰਦੇ ਹਾਂ। ਅੱਜ ਜਿਹੜਾ ਆਪਾਂ ਹਸ਼ਰ ਵੇਖਦੇ ਪਏ, ਛੋਟੇ ਛੋਟੇ ਬੱਚਿਆਂ 'ਤੇ ਜਿਹੜਾ ਭੈੜਾ ਅਸਰ ਹੁੰਦਾ ਪਿਆ, ਉਹਨਾਂ ਨੂੰ ਸਭ ਤੋਂ ਵੱਧ ਇਹ ਬੰਦੇ ਜਿਹੜੇ ਆ ਉਹ ਪਰੋਸ ਕੇ ਦੇ ਰਿਹਾ। ਸਿਰ 'ਤੇ ਪੱਗ ਆ, ਕਿੱਦਾਂ ਦੀਆਂ ਰੀਲਾਂ ਇਹਨਾਂ ਦੀਆਂ ਅਸ਼ਲੀਲ ਆ ਰਹੀਆਂ, ਉਹਦੇ ਵਿੱਚ ਲੱਤਾਂ ਬਾਹਾਂ ਸਾਰਾ ਕੁਝ ਸਮਾਨ ਵਿਖਾਈ ਜਾਂਦੇ ਆਪਣਾ, ਹੈ ਨਾ? ਕੀ ਯਾਰ, ਇਹਨਾਂ ਲੋਕਾਂ ਨੂੰ ਸਿਰਫ ਇੱਕੋ ਧੰਦਾ ਹੀ ਨਜ਼ਰ ਆ ਗਿਆ, ਸਿਰਫ ਪੈਸਾ ਹੀ ਨਜ਼ਰ ਆ ਗਿਆ, ਇੱਜ਼ਤ ਕਿਤੇ ਵੀ ਨਹੀਂ ਰਹਿ ਗਈ ਇਹਨਾਂ ਲੋਕਾਂ ਦੀ। ਅਸੀਂ ਇੱਥੇ ਆਏ ਹਾਂ, ਸਾਨੂੰ ਕੋਈ ਕਿਸੇ ਦਾ ਖਤਰਾ ਨਹੀਂ, ਸਾਡੇ ਨੂੰ ਰਿਪੋਰਟ ਲਿਖਾ ਦੇਣ, ਜੋ ਮਰਜ਼ੀ ਲਿਖਾ ਦੇਣ। ਜੇ ਪੰਜਾਬ 'ਚ ਗੰਦ ਪਿਆ ਅਸੀਂ ਔਨ ਰਿਕਾਰਡ ਕਹਿ ਰਹੇ ਹਾਂ, ਅਸੀਂ ਇੱਥੇ ਠੋਕ ਕੇ ਜਾਣਾ ਬੰਦਿਆਂ ਨੂੰ, ਅੰਦਰੋਂ ਕੱਢਾਂਗੇ ਬਾਹਰ। ਅਸੀਂ ਕਹਿੰਦੇ ਪੱਗ ਲਾ ਦੇ, ਪੱਗ ਲਾ ਕੇ ਤੂੰ ਕੰਜਰਖਾਨਾ ਕਰ, ਜਿੱਥੇ ਇੰਨੇ ਕੰਜਰ ਤੁਰੇ ਫਿਰਦੇ ਤੂੰ ਵੀ ਤੁਰਿਆ ਫਿਰ, ਅਸੀਂ ਤੇਰੇ ਕੋਲ ਕੀ ਲੈਣਾ? ਜਿਹੜੇ ਬੰਦੇ ਨੇ ਸਿਰ 'ਤੇ ਪੱਗ ਰੱਖਣੀ ਹੈ, ਭਾਵੇਂ ਵੇਖੋ ਕਿਸੇ ਵੀ ਧਰਮ 'ਚ ਜਾਂਦਾ, ਸਾਨੂੰ ਕੋਈ ਦੁੱਖ ਨਹੀਂ ਆ, ਸਿਰ ਤੋਂ ਪੱਗ ਲਾ ਦਿਓ, ਤੁਸੀਂ ਜਿਹੜੇ ਮਰਜ਼ੀ ਧਰਮ 'ਚ ਧੱਕੇ ਖਾਓ ਜਾ ਕੇ, ਤੁਸੀਂ ਭਾਵੇਂ ਨੰਗੇ ਹੋ ਕੇ ਨੱਚੋ, ਸਾਨੂੰ ਕੋਈ ਦੁੱਖ ਨਹੀਂ ਆ। ਲੇਕਿਨ ਸਿਰਾਂ 'ਤੇ ਪੱਗਾਂ ਰੱਖ ਕੇ ਜੇ ਪੁੱਠੇ ਕੰਮ ਕਰੋਗੇ, ਸਾਨੂੰ ਪੰਥ ਨੇ ਇੰਨਾ ਕੁ ਹੁਕਮ ਦਿੱਤਾ ਵੀ ਬੰਦੇ ਦੇ ਪੋਤੀ ਬਣਾਵਾਂਗੇ। ਸਮੇਂ ਸਮੇਂ 'ਤੇ ਨਿਹੰਗ ਸਿੰਘ ਪੰਥ ਬੁੱਢਾ ਦਲ ਕਾਰਵਾਈਆਂ ਕਰਦਾ ਰਿਹਾ ਅਤੇ ਕਾਰਵਾਈਆਂ ਕਰੂਗਾ। ਵੇਖੋ ਇਹਨਾਂ ਲੋਕਾਂ ਨੂੰ ਸਿਰਫ ਪੈਸਾ ਨਜ਼ਰ ਆਉਂਦਾ, ਹੋਰ ਇਹਨਾਂ ਨੂੰ ਇੱਜ਼ਤ ਇਹਨਾਂ ਦੇ ਪੱਲੇ ਨਹੀਂ ਹੈਗੀ। ਵੇਖੋ ਉਹਦੀ ਭੈਣ ਤੋਂ ਪਤਾ ਲੱਗ ਗਿਆ ਵੀ ਇਹਨਾਂ ਲੋਕਾਂ ਨੂੰ ਸਿਰਫ ਪੈਸਾ ਪਿਆਰਾ ਵਾ, ਇੱਜ਼ਤ ਨਾਲ ਇਹਨਾਂ ਨੂੰ ਕੋਈ ਮੋਹ ਨਹੀਂ, ਕੋਈ ਪਿਆਰ ਨਹੀਂ, ਕੋਈ ਤੇ ਨਹੀਂ ਆ, ਠੀਕ ਆ? ਜੇ ਇਹਨਾਂ 'ਚ ਕੋਈ ਵੀ ਇੱਜ਼ਤ ਵਾਲਾ ਕੀੜਾ ਹੁੰਦਾ ਨਾ, ਉਹਨਾਂ ਭਾਈ ਸਾਹਿਬ ਹੋਣੀ ਮੇਰੇ ਨਾਲ ਜਲੰਧਰ ਤੋਂ ਹੀ ਆ, ਇਹਨਾਂ ਨੂੰ ਉਹ ਕਹਿੰਦੇ ਵੀ ਕੋਈ ਗੱਲ ਨਹੀਂ ਭਾਈ ਸਾਹਿਬ, ਤੁਸੀਂ ਨਿਹੰਗ ਸਿੰਘਾਂ ਨੂੰ ਪਾਓ ਅਤੇ ਮੈਂ ਉਹਨਾਂ ਨੂੰ ਆਵਾਜ਼ ਮਾਰਦੀ ਜਾਂ ਮੈਂ ਫੋਨ 'ਤੇ ਗੱਲ ਕਰਾਉਣੀ, ਹੈ ਨਾ? ਆਪਾਂ ਫੋਨ 'ਤੇ ਰਾਬਤਾ ਕਰ ਲੈਂਦੇ, ਇਹ ਨਾ ਵੀ ਨੰਬਰ ਦੇਣਗੇ, ਨੰਬਰ 'ਤੇ ਅਸੀਂ ਲੱਭ ਹੀ ਲੈਣਾ। ਜਦੋਂ ਅਸੀਂ ਐਡਰੈਸ ਲੱਭ ਕੇ ਇੱਥੇ ਪਹੁੰਚ ਸਕਦੇ ਹਾਂ ਤਾਂ ਅਸੀਂ ਘਰ ਵੀ ਪਹੁੰਚ ਸਕਦੇ ਹਾਂ। ਅਸੀਂ ਵੇਖੋ, ਮੈਂ ਪਹਿਲਾਂ ਦੋ ਵਾਰੀ ਕਹਿ ਦਿੱਤਾ, ਸਾਡਾ ਮਕਸਦ ਕੋਈ ਉਹਨੂੰ ਡਰਾਉਣਾ ਨਹੀਂ, ਸਾਡਾ ਮਕਸਦ ਉਹਨੂੰ ਕੋਈ ਕੁੱਟਣਾ ਨਹੀਂ, ਸਾਡਾ ਮਕਸਦ ਕੇਵਲ ਉਹਨੂੰ ਭਾ ਕੇ ਸਮਝਾਉਣਾ ਕਿ ਭਾਈ ਸਿੱਖਾ ਜੇ ਤੂੰ ਗੰਦ ਪਾਉਣਾ ਤਾਂ ਸਿਰ ਤੋਂ ਪੱਗ ਲਾ ਦੇ, ਸਾਨੂੰ ਕੋਈ ਤੰਗੀ ਨਹੀਂ ਤੇਰੇ ਤੋਂ। ਹਾਂ, ਪੱਗ ਲਾ ਦੇ ਸਾਡੇ ਵੱਲ ਜੋ ਮਰ, ਤੁਹਾਨੂੰ ਪਤਾ ਸ਼ਿਵ ਸੈਨਾ 'ਚ ਬੰਦੇ ਬਹੁਤ ਸਾਰੇ ਗਏ ਆ, ਉਹਨਾਂ ਨੇ ਆਪਣੀਆਂ ਪੱਗਾਂ ਲਾ ਦਿੱਤੀਆਂ, ਅਸੀਂ ਕਿਸੇ ਨੂੰ ਟਿੱਪਣੀ ਨਹੀਂ ਕਰਦੇ, ਜੇ ਕਰਦੇ ਹਾਂ ਫਿਰ ਦੱਸੋ। ਜਿਹੜਾ ਬੰਦਾ ਦੂਸਰੇ ਧਰਮ ਜਾਂਦਾ ਪੱਗ ਲਾ ਦੇਵੇ, ਸਾਨੂੰ ਬਦਨਾਮ ਨਾ ਕਰੇ। ਸਿੱਖ ਮਹਾਨ, ਦੁਨੀਆ ਦਾ ਸ੍ਰੇਸ਼ਟ ਸ਼ਕਤੀਮਾਨ ਯੋਧਾ ਮੰਨਿਆ ਗਿਆ, ਜਰਨੈਲ ਮੰਨਿਆ ਗਿਆ, ਦਾਨੀ ਮੰਨਿਆ ਗਿਆ, ਅਤੇ ਕੀ ਗੱਲ ਇਹਨਾਂ ਬੇਗੈਰਤ ਲੋਕਾਂ ਨੂੰ ਪੈਸਾ ਹੀ ਨਜ਼ਰ ਆਉਂਦਾ, ਇਹ ਸਾਨੂੰ ਬਦਨਾਮ ਕਰਨ ਵਾਸਤੇ ਸਿਰਾਂ 'ਤੇ ਪੱਗਾਂ? ਬਾਈ ਜੀ ਵੇਖੋ, ਉਹਨੇ ਸਾਡੇ 'ਤੇ ਕਲੇਮ ਲਾਇਆ ਵੀ ਬਾਬੇ ਕਰਦੇ, ਬਾਬੇ ਜਿਹੜੇ ਕਰਦੇ ਸੀ ਉਹ ਚੁੱਕੇ ਅੰਦਰ ਧੱਕਦੇ ਆ। ਸਰਕਾਰ ਨੂੰ ਅਸੀਂ 2 ਦਿਨ ਦਾ ਟਾਈਮ ਦਿੱਤਾ ਸੀ ਵੀ ਜੇ ਤਾਂ ਉਹ ਬਾਬਿਆਂ ਨੂੰ ਚੁੱਕ ਲੈਂਦੀ ਠੀਕ ਆ, ਨਹੀਂ ਤਾਂ ਅਸੀਂ ਔਨ ਰਿਕਾਰਡ ਆ ਵੀ ਸਾਡੇ ਹੱਥ ਆ ਗਏ, ਨਾ ਤਾਂ ਲੱਤ ਰਹਿਣ ਦੇਣੀ ਅਤੇ ਨਾ ਰਹਿਣ ਦੇਣੀ ਬਾਂਹ।
वो क्योंकि वीडियो वायरल होने के कारण थोड़े जे सचेत हो जाते हैं। एक करके उन्होंने मैं सारे कहना भी वीडियो कोई वायरल ना करे, बाबे गुप्त तौर पर पक्के ही गुप्त कर देने, क्योंकि अं पंजाब दे विच गंद नहीं पैण देना। अही और रिकॉर्ड कह रहे भावें जिंदगी का आखिरी दिन हो अज हो भावें छिया महीने हो, लेकिन जिन्ना चिर जीवने बाणा पाया कलगीधर पातशाह महाराज का, महाराज ने पातशाहियां बख्शियां, ये लोग सिरा से पग बन के गंद पाते पे, साड़ी आने वाली नस्ल की आखूगी। अं दसते हैं साढ़े वड वडेरे चरखड़िया चढ़ते रहे, बंद बंद कटाते रहे, उन्हें कहना तुम झूठ मारते साढ़े तो अं वेखे व्डे अद नंगे होंगे ही बुढ़िया उन्हों दें फिल्मा बना बना के वीडियो सोशल मीडिया से वायरल कर दी, ये सुना गया उन्होंने को ये नहीं अं सुनना।